ਵੈਲਕਮ ਟੂ ਦਿਸ ਐਪੀਸੋਡ ਆਫ ਦ ਹਰਪ੍ਰੀਤ ਸਿੰਘ ਸ਼ੋ। ਅੱਜ ਦੇ ਸੈਗਮੈਂਟ ਵਿੱਚ ਅਸੀਂ ਇੱਕ ਬਹੁਤ ਹੀ ਇੰਟਰਸਟਿੰਗ ਗੱਲਬਾਤ ਕਰਨ ਜਾ ਰਹੇ ਹਾਂ ਤੇ ਮੇਰਾ ਸਾਥ ਦੇਣਗੇ ਬਾਲ ਬੜੈਚ, ਜਿਹੜੇ ਕਿ CBC ਦੇ ਵਿੱਚ ਇੱਕ ਰਿਪੋਰਟਰ ਹਨ। ਇਹਨਾਂ ਵੱਲੋਂ ਹਾਲ ਹੀ ਵਿੱਚ ਇੱਕ ਡਾਕੂਮੈਂਟਰੀ ਪ੍ਰੋਡਿਊਸ ਕੀਤੀ ਗਈ ਹੈ ਜਿਸ ਵਿੱਚ ਕਿ ਇਹਨਾਂ ਨੇ ਜੋ ਭਾਰਤੀ ਵੈਡਿੰਗਸ ਨੇ ਉਹਦੇ ਵਿੱਚ ਕੀ ਕੁਝ ਹੁੰਦਾ ਹੈ ਉਸ ਨੂੰ ਉਜਾਗਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਆਈਡੀਆ ਕਿਵੇਂ ਆਇਆ, ਇਸ ਦੇ ਵਿੱਚ ਕੀ ਇਹ ਪ੍ਰਾਪਤ ਕਰਨਾ ਚਾਹੁੰਦੇ ਨੇ ਤੇ ਕੀ ਦੱਸਣਾ ਚਾਹੁੰਦੇ ਨੇ, ਆਓ ਇਸ ਬਾਰੇ ਗੱਲਬਾਤ ਕਰਦੇ ਹਾਂ ਬਾਲ ਬੜੈਚ ਨਾਲ। ਵੈਲਕਮ ਟੂ ਦ ਪ੍ਰੋਗਰਾਮ। ਥੈਂਕ ਯੂ। ਸੋ ਇਹ ਤੁਹਾਡੀ ਜਿਹੜੀ ਡਾਕੂਮੈਂਟਰੀ ਹੈਗੀ ਇਹਦਾ ਆਈਡੀਆ ਕਿਵੇਂ ਆਇਆ ਤੁਹਾਨੂੰ? ਜਦੋਂ ਮੇਰਾ ਵਿਆਹ ਹੋਣਾ ਸੀ, ਆਪਾਂ ਸਾਡੇ ਫੈਮਿਲੀ ਦੇ ਵਿੱਚ ਇੱਦਾਂ ਦੀਆਂ ਗੱਲਾਂ ਹੁੰਦੀਆਂ ਸੀ, ਕਿੱਦਾਂ ਦਾ ਵਿਆਹ ਕਰਨਾ, ਵੱਡਾ ਜਾਂ ਨਿੱਕਾ। ਮੰਮੀ ਡੈਡੀ ਹੁਣ ਵੱਡੇ ਵਿਆਹ ਮੰਗਦੇ ਸੀ, ਮੈਂ ਚਾਹੁੰਦੀ ਸੀ ਕੋਈ ਨਿੱਕਾ ਵਿਆਹ ਕਰੋਗੇ। ਸੋ ਸਾਡੇ ਘਰ ਦੇ ਵਿੱਚ ਨੈਗੋਸ਼ੀਏਸ਼ਨ ਹੋ ਜਾਂਦੀ ਸੀ। ਸੋ ਮੈਂ ਸੋਚਦੀ ਆ ਸਾਡਾ ਘਰ ਇਕੱਲੇ ਨਹੀਂ, ਇੱਥੇ ਦੂਜੇ ਵੀ ਹੋਗੇ ਸਾਡੇ ਅੰਗਰ, ਰਾਈਟ। ਜਦੋਂ ਮੰਮੀ ਡੈਡੀ ਨਾਲ ਚੋਇਸ ਕਰਨਾ ਚਾਹੁੰਦੇ ਆ, ਕਿੱਦਾਂ ਨੈਗੋਸ਼ੀਏਸ਼ਨ ਹੁੰਦੀ ਆ। ਸੋ ਇੱਦਾਂ ਦੀਆਂ ਗੱਲਾਂ ਮੈਨੂੰ ਆਈਡੀਆ ਸਟਾਰਟ ਹੋਏਗੀ ਜਦੋਂ ਮੈਂ ਦੇਖਣ ਲੱਗ ਪਈ ਕਿੱਦਾਂ ਦੀਆਂ ਬਿਜ਼ਨਸ ਹੁਣ ਸਟੋਰੀ ਦੇ ਵਿੱਚ ਚੱਲਦੀਆਂ, ਕਿੱਦਾਂ ਦੀਆਂ ਕੱਪੜਿਆਂ ਬਿਜ਼ਨਸ, ਡੈਕੋਰ, ਕੇਟਰਿੰਗ। ਇੰਨੀ ਵੱਡੀ ਬਿਜ਼ਨਸ ਹੋ ਗਈ 10 ਸਾਲ ਦੇ ਵਿੱਚ। ਹੁਣ 10 ਸਾਲ ਹੋਇਆ ਮੇਰਾ ਬ੍ਰਦਰ ਦਾ ਵਿਆਹ ਹੋਇਆ ਸੀ, ਬਹੁਤ ਵੱਡਾ ਸੀ, ਬਟ ਇੰਨੀਆਂ ਬਿਜ਼ਨਸ ਤਾਂ ਹੈ ਨਹੀਂ ਗਈ ਸੀ। ਸੋ ਕੀ ਹੋਇਆ, ਕੀ ਡਿਫਰੈਂਸ ਹੁਣ 10 ਸਾਲ ਦੇ ਵਿੱਚ ਕੀ ਹੋਇਆ। ਸੋ ਉਹੀ ਮੈਂ ਦੇਖਣਾ ਮੰਗਦੀ ਸੀ, ਇਨਵੈਸਟੀਗੇਟ ਕਰਨਾ ਮੰਗਦੀ ਸੀ, ਐਗਜ਼ਾਮਿਨ ਕਰਨਾ ਮੰਗਦੀ ਸੀ ਕੀ ਹੋਇਆ ਬਿਜ਼ਨਸ ਸਾਈਡ 'ਤੇ, ਨਾਲ ਦੂਜੀ ਸਾਈਡ 'ਤੇ ਵੀ ਆ ਡਿਫਰੈਂਸ ਕਿ ਕੋਈ ਫੈਮਿਲੀ ਨਿੱਕਾ ਕਰਨਾ ਮੰਗਦੀ ਆ, ਕੀ ਪ੍ਰੈਸ਼ਰ ਫੀਲ ਕਰਦੇ ਆ। ਸੋ ਸਾਰੀਆਂ ਚੀਜ਼ਾਂ ਮੈਂ ਦੇਖਣਾ ਮੰਗਦੀ ਸੀ, ਵਿਆਹ ਦੀ ਇੰਡਸਟਰੀ ਕਿੱਦਾਂ ਚੱਲਦੇ ਆ। ਰਾਈਟ। ਇੱਕ ਆਈਡੀਆ ਆਉਣਾ ਇਜ਼ ਸਮਥਿੰਗ ਡਿਫਰੈਂਟ, ਪਰ ਉਸਨੂੰ ਇੰਪਲੀਮੈਂਟ ਕਰਨਾ ਐਂਡ ਖਾਸ ਤੌਰ 'ਤੇ ਇਹੋ ਜਿਹੀ ਚੀਜ਼ ਉੱਤੇ ਕਾਫੀ ਟਾਈਮ ਕੰਜ਼ਿਊਮਿੰਗ ਐਂਡ ਦੈਨ ਆਫ ਕੋਰਸ ਬਹੁਤ ਐਨਰਜੀ ਵੀ ਇੱਥੇ ਲੱਗਦੀ ਹੈਗੀ ਹੈ। ਸੋ ਬੇਸਿਕਲੀ ਵਿਆਹ ਤਾਂ ਸਾਡੇ ਜਿਹੜੇ ਨੇ ਮਸ਼ਹੂਰ ਹੈਗੇ ਨੇ, ਸ਼ੁਰੂ ਤੋਂ ਹੀ ਅਸੀਂ ਦੇਖਦੇ ਹਾਂ ਐਜ਼ ਕੰਪੇਅਰ ਟੂ ਦ ਮੇਨ ਸਟਰੀਮ, ਬੜੇ ਲੰਬੇ ਸਮੇਂ ਤੱਕ ਚੱਲਦੇ ਹੈਗੇ ਨੇ। ਬਟ ਇਹ ਆਈਡੀਆ ਨੂੰ ਤੁਸੀਂ ਇੰਪਲੀਮੈਂਟ ਫਿਰ ਕਦੋਂ ਸੋਚਿਆ ਕਿ ਇਮੀਡੀਏਟਲੀ ਯੂ ਸਟਾਰਟਡ ਵਰਕਿੰਗ ਔਨ ਇਟ, ਜਾਂ ਇੱਥੇ ਕੁਝ ਦੇਰ ਬਾਅਦ ਫਿਰ ਹੌਲੀ ਹੌਲੀ ਕੰਮ ਕਰਨਾ? ਜਦੋਂ ਮੈਂ ਪਲਾਨ ਕਰਦੀ ਸੀ ਸਾਡਾ ਵਿਆਹ, ਬਿਕਾਜ਼ ਨੈਗੋਸ਼ੀਏਸ਼ਨ ਸੀ, ਮੰਮੀ ਡੈਡੀ ਦੇ ਰੋਜ਼ ਮਹੀਨੇ ਗੱਲ ਕਰਨੇ, ਬਾਅਦ ਸੇਮ ਕਨਵਰਸੇਸ਼ਨ ਸੀ। ਸੋ ਜਦੋਂ ਮੈਂ ਰਿਸਰਚ ਕਰਦੀ ਆ ਕਿੱਦਾਂ ਦੇ ਹੇਅਰ ਐਂਡ ਮੇਕਅਪ ਮੈਂ ਕਰਨੇ ਆ, ਕਿੱਦਾਂ ਦੇ ਕੱਪੜੇ ਮੈਂ ਲੈਣੇ ਆ, ਜਦੋਂ ਮੈਂ ਇੱਦਾਂ ਦੀ ਗੱਲਾਂ ਕਰਦੀ ਸੀ, ਇਹ ਤਾਂ ਬਿਜ਼ਨਸ ਬਹੁਤ ਸਕਸੈਸਫੁਲ ਹੈਗੀਆਂ। ਸੋ ਆਈ ਵਾਂਟਡ ਟੂ ਸੋਰਟ ਆਫ ਐਗਜ਼ਾਮਿਨ ਹਾਊ ਗ੍ਰੇਟ ਦ ਬਿਜ਼ਨਸ ਹੈਜ਼ ਬਿਕਮ। ਬਟ ਔਨ ਦੀ ਅਦਰ ਹੈਂਡ I wanted to also look at maybe there's other couples ਮੇਰੇ ਅੰਗੇ ਆ, ਕੋਈ ਨਿੱਕਾ ਵਿਆਹ ਮੰਗਦੇ ਆ, ਕਿੱਦਾਂ ਪ੍ਰੈਸ਼ਰ ਫੀਲ ਕਰਦੇ ਆ। ਸੋ ਮੈਂ ਆਈਡੀਆ CBC ਨੂੰ ਲੈ ਕੇ ਗਈ ਸੀ, 3 ਸਾਲ ਹੋਏ। ਪਹਿਲੀ ਈਅਰ ਉਹ ਕਹਿੰਦੇ ਨਹੀਂ ਸਾਡੇ ਕੋਲ ਕੋਈ ਇੱਦਾਂ ਦੇ ਸਟੋਰੀ ਆਪਾਂ ਕਰ ਨਹੀਂ ਸਕਦੇ, ਕੋਈ ਰੂਮ ਨਹੀਂ ਹੈਗਾ। ਸੋਚਦੀ ਸੀ ਸੇਮ ਆਈਡੀਆ। ਸੋ ਮੈਂ ਰਿਸਰਚ ਕਲੈਕਟ ਕਰੀ ਜਾਂਦੀ ਸੀ, ਜੋ ਕੁਛ ਮੈਂ ਇੰਟਰਵਿਊ ਕਰਦੀ ਸੀ ਕਲੈਕਟ ਕਰੀ ਜਾਂਦੀ ਸੀ। ਦੂਜੇ ਸਾਲ ਹੀ ਮੈਂ ਇੱਕ ਵਾਰੀ ਹੋਰ ਪਿਚ ਕੀਤਾ ਸੀ, ਹੁਣ ਤਾਂ ਮੇਰੇ ਕੋਲ ਇੰਟਰਵਿਊ ਹੈਗੇ ਆ, ਤੁਸੀਂ ਕੰਫਰਟੇਬਲ ਹੈਗੇ ਆ ਕੈਮਰਾ 'ਤੇ, ਉਹਨਾਂ ਮੰਗਦੇ ਆ ਬਿਜ਼ਨਸ ਆ। ਸੋ ਸੈਕਿੰਡ ਈਅਰ ਉਹਨਾਂ ਨੇ ਯੈਸ ਕਹਿਤੀ ਸੀ। ਸੋ ਫਾਈਨਲੀ ਮੈਂ ਪ੍ਰੋਜੈਕਟ ਸਟਾਰਟ ਕੀਤਾ ਸੀ। ਨਾਲੇ ਜਦੋਂ ਆਹ ਸਾਰਾ ਪ੍ਰੋਜੈਕਟ ਕੀਤਾ ਸੀ, ਮੇਰਾ ਵਿਆਹ ਵੀ ਸਾਰੇ ਸੇਮ ਟਾਈਮ ਦੇ ਵਿੱਚ ਹੋ ਗਿਆ ਸੀ। ਰਾਈਟ। ਸੋ ਇਹ ਤੁਹਾਨੂੰ ਪਿਚ ਅਪ ਆਫ ਕੋਰਸ ਮਿਲੀ, CBC ਨੇ ਤੁਹਾਨੂੰ ਹੈਲਪ ਕੀਤੀ ਜਿਹਦੇ ਨਾਲ ਤੁਸੀਂ ਇੱਥੇ ਹੋਰ ਕੰਮ ਕਰਨਾ ਸ਼ੁਰੂ ਕੀਤਾ। ਬਟ ਦੈਨ ਅਗੇਨ ਆਈਡੀਆਜ਼ ਇੰਨੇ ਡਿਫਰੈਂਟ ਹੈਗੇ ਸੀ। ਇਸ ਡਾਕੂਮੈਂਟਰੀ ਦਾ ਮਕਸਦ ਕੀ ਹੈਗਾ? ਵਾਟ ਡੂ ਯੂ ਵਾਂਟ ਟੂ ਪ੍ਰੂਵ ਬਾਈ ਮੇਕਿੰਗ ਦਿਸ ਡਾਕੂਮੈਂਟਰੀ? ਸੋ ਆਈ ਵਾਂਟਡ ਟੂ ਸ਼ੋ ਜਿੱਦਾਂ ਕਿੰਨੀ ਵੱਡੀ ਬਿਜ਼ਨਸ ਹੋ ਗਈ, ਕਿੰਨੇ ਸਾਰੇ ਸਕਸੈਸਫੁਲ ਐਂਟਰਪ੍ਰੀਨਿਓਰ ਹੈਗੇ ਆ। ਕੋਈ ਆਪਾਂ ਸੈਲੀਬ੍ਰੇਟ ਕਦੀ ਕਰਦੇ ਆ, ਮੇਨ ਸਟ੍ਰੀਮ ਦੇ ਵਿੱਚ ਨਹੀਂ ਸੈਲੀਬ੍ਰੇਟ ਕਰਦੇ। ਕਿੰਨੀ ਵੱਡੀ ਬਿਜ਼ਨਸ ਚੱਲਦੀ, $multi-million ਇੰਡਸਟਰੀ ਆ ਸਟੋਰੀ ਦੇ ਵਿੱਚ, ਕੋਈ ਗੱਲ ਨਹੀਂ ਕਰਦਾ ਸਾਡੀ ਮੇਨ ਸਟ੍ਰੀਮ ਮੀਡੀਆ 'ਤੇ, ਰਾਈਟ। ਸੋ ਉਹ ਇੱਕ ਸਾਈਡ ਸੀ। ਸੋ ਥੋੜ੍ਹਾ ਇੰਸਪਾਇਰ ਕਰਨਾ ਮੰਗਦੇ ਸੀ ਦੂਜਿਆਂ ਨੂੰ। ਤੁਸੀਂ ਵੀ ਹੁਣ ਇੱਕ ਇੰਟਰਵਿਊ ਕੀਤਾ ਸੀ ਦੇਵ ਸਿੰਘ ਨਾਲ, ਇੰਡੀਆ ਤੋਂ ਆਇਆ ਸੀ, 7 ਸਾਲ ਹੋਇਆ, ਇੰਨੀ ਹੁਣ ਬਿਜ਼ਨਸ ਚੱਲਦੀ ਹੈ। ਇੱਦਾਂ ਦੀਆਂ ਸਕਸੈਸ ਸਟੋਰੀ ਬਹੁਤ ਇੰਪੋਰਟੈਂਟ ਹੈ ਸ਼ੇਅਰ ਕਰਨੀ। ਪਰ ਦੂਜੀ ਸਾਈਡ ਵੀ ਹੈਗੀ ਹੈ, ਦੇਰ ਆਰ ਲੋਟਸ ਆਫ ਪੀਪਲ ਸਾਡੀ ਕਮਿਊਨਿਟੀ ਦੇ ਵਿੱਚ ਕਹਿੰਦੇ ਕੋਈ ਮੀਨਿੰਗ ਲੂਜ਼ ਕੀਤੀ ਆ ਵਿਆਹ ਤੇ, ਹੁਣ ਆਨੰਦ ਕਾਰਜ ਉਹੀ ਤਾਂ ਮੀਨਿੰਗ ਆ। ਆਪਾਂ ਹੁਣ ਇੰਨੀਆਂ ਵੱਡੀਆਂ ਪਾਰਟੀਆਂ ਕਰਦੇ ਆ, ਕੋਈ ਮੀਨਿੰਗ ਲੋਸਟ ਹੁੰਦੀ ਹੈ ਸਾਰੇ ਦੇ ਵਿੱਚ। ਸੋ ਦੋਵੇਂ ਸਾਈਡ ਮੈਂ ਐਗਜ਼ਾਮਿਨ ਕਰਨਾ ਮੰਗਦੀ ਸੀ, ਕੋਈ ਫੇਅਰ ਡਾਕੂਮੈਂਟਰੀ ਸ਼ੋਅ ਕਰਨੀ ਸੀ, ਕੁਛ ਇਨਵੈਸਟੀਗੇਸ਼ਨ ਨਹੀਂ ਸੀ, ਕੋਈ ਨੈਗੇਟਿਵ ਨਹੀਂ ਸੀ, ਬਟ ਦੋਵੇਂ ਸਾਈਡ ਸ਼ੋਅ ਕਰਨੀਆਂ ਸੀ। ਠੀਕ। ਸੋ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਡੈਫੀਨੇਟਲੀ ਇੱਕ ਪਾਇਸ ਓਕੇਜ਼ਨ ਜਿਹੜਾ ਹੈਗਾ ਹੁਣ ਬਹੁਤ ਇੱਕ ਪੌਂਪਸ ਇੱਕ ਤਰੀਕੇ ਦਾ ਇਹ ਇੰਡਸਟਰੀ ਬਣ ਚੁੱਕੀ ਹੈਗੀ ਹੈ। ਐਂਡ ਉਹਦੇ ਵਿੱਚ ਕਈ ਵਾਰ ਵੇਖੋ ਵੇਖੀ, ਕਿਉਂਕਿ ਸਾਡੇ ਕਲਚਰ ਦੇ ਵਿੱਚ ਇਹ ਹੈਗਾ ਕਿ ਜੀ ਜੇ ਤੁਸੀਂ ਕੀਤਾ ਤਾਂ ਆਫਕੋਰਸ ਮੈਂ ਵੀ ਕਰਾਂਗਾ, ਭਾਵੇਂ ਕਰਜ਼ਾ ਲੈ ਕੇ ਕਿਉਂ ਨਾ ਮੈਂ ਕਰਾਂ। ਸੋ ਜਿਹੜੀ ਤੁਹਾਡੀ ਇਨਵੈਸਟੀਗੇਸ਼ਨ ਕਾਈਂਡ ਆਫ ਤੁਸੀਂ ਜਿਹੜੀ ਕੀਤੀ, ਗੱਲਬਾਤ ਕੀਤੀ, ਵਾਟ ਹੈਜ਼ ਕਮ ਆਊਟ ਆਫ ਇਟ? ਇਹਦੇ ਬਾਰੇ ਥੋੜ੍ਹਾ ਜਿਹਾ ਸਾਨੂੰ ਦੱਸੋ ਕਿ ਪਹਿਲਾਂ ਤਾਂ ਲੈਟਸ ਟਾਕ ਅਬਾਊਟ ਦ ਪੋਜ਼ੀਟਿਵਸ, ਕਿ ਜਿਸ ਤਰ੍ਹਾਂ ਦੇ ਇੰਡਸਟਰੀ ਗਰੋ ਕਰ ਰਹੀ ਹੈ, ਬਹੁਤ ਸਾਰੇ ਲੋਕਾਂ ਨੂੰ ਆਪਰਚੁਨਿਟੀਜ਼ ਮਿਲ ਰਹੀਆਂ ਨੇ ਆਪਣੇ ਬਿਜ਼ਨੈਸਿਸ ਕਰਨ ਦੀਆਂ, ਸਟੈਂਡਿੰਗ ਔਨ ਦੇਅਰ ਓਨ ਫੀਟ। ਸੋ ਕਿਹੜੀਆਂ ਹੋਰ ਚੀਜ਼ਾਂ ਆਈਆਂ? ਸੋ ਸਮ ਆਫ ਦ ਮੈਸੇजेस ਮੈਨੂੰ ਮਿਲੇ ਜਦੋਂ ਡਾਕੂਮੈਂਟਰੀ 에ਅਰ ਕੀਤੀ ਸੀ ਸਾਰੇ, ਆਈਵ ਨੈਵਰ ਸੀਨ ਸੋ ਮੈਨੀ ਸਾਊਥ ਏਸ਼ੀਅਨ ਫੀਮੇਲਸ ਦੈਟ ਆਰ
so successful, so बहुत positive messages मिलते हैं, you know, women बहुत successful अपने आप mothers, daughters, families, husbands, wives सारा कुछ business भी करते हैं, पर दूसरी side ते भी कोई conversation start होया हन घर दे विच जिद्दां हन आप इन्ने पैसे लाउंदे आ, मम्मी डैडी इंडिया तो आए आ, इन्ने जॉबां करके सेव सारे ਇਹ ਤਾਂ ਲੋੜ ਹੈਗੀ ਹੈ ਇੰਨੇ ਪੈਸੇ ਸਪੈਂਡ ਕਰਨੀ ਕੋਈ ਮਦਰ ਡਾਟਰ ਜਦ ਮੈਂ ਗੱਲ ਕੀਤੀ ਹੈ ਕਹਿੰਦੇ ਕਰਜ਼ੇ ਵੀ ਚੱਕ ਕੇ ਵਿਆਹ ਕਰਦੇ ਆ ਸੋ ਪ੍ਰੈਸ਼ਰ ਤਾਂ ਬਹੁਤ ਹੈ ਸੋ ਉਹੀ ਤਾਂ ਮੈਂ ਗੱਲ ਸਟਾਰਟ ਕਰਨਾ ਮੰਗਦੀ ਸੀ ਜਦੋਂ ਆਪਾਂ ਘਰ ਦੇ ਵਿੱਚ ਟੇਬਲ ਤੇ ਰੋਟੀ ਖਾਂਦੇ ਆ ਗੱਲਾਂ ਕਰੋ ਕਿਦਾਂ ਦਾ ਵਿਆਹ ਆਪਾਂ ਕਰਨਾ ਸਾਡੇ ਕੋਲ ਇੰਨੇ ਪੈਸੇ ਹੈਗੇ ਆ ਜੇ ਆਪਾਂ ਲੋਕਲੀ ਕਰਦੇ ਆ ਜੇ ਆਪਣੇ ਆਪ ਲਈ ਕਰਦੇ ਆ ਸੋ ਇਹੀ ਤਾਂ ਕਨਵਰਸੇਸ਼ਨ ਮੈਂ ਸਟਾਰਟ ਕਰਨਾ ਮੰਗਦੀ ਸੀ ਉਹ ਤਾਂ ਮੈਂ ਮੇਨ ਮੋਟੀਵੇਸ਼ਨ ਸੀ ਜਦੋਂ ਕੋਈ ਪ੍ਰੈਸ਼ਰ ਨਾ ਫੀਲ ਕਰੋ ਦੂਜਿਆਂ ਨਾਲ ਕੀਪ ਅਪ ਕਰਨ ਲਈ ਸੋ ਤੁਹਾਡੀ ਜਿਹੜੀ ਗੱਲਾਂ ਬਾਤਾਂ ਹੋਈਆਂ ਲੋਕਾਂ ਨਾਲ ਮੈਜੋਰਿਟੀ ਕੀ ਸੋਚ ਚੱਲਦੀ ਹੈ ਕਿ ਉਹ ਪ੍ਰੈਸ਼ਰ ਦੇ ਵਿੱਚ ਲੋਕ ਕੀ ਕੈਨ ਦੇ ਸਟੈਂਡ ਔਨ देयर ਓਨ ਗਰਾਊਂਡ ਕਿ ਬਈ ਅਸੀਂ ਲੋਕਾਂ ਵਾਸਤੇ ਨਹੀਂ ਕਰਨਾ ਆਪਣੇ ਵਾਸਤੇ ਕਰਨਾ ਹੈ ਜਾਂ ਜ਼ਿਆਦਾਤਰ ਜਿਹੜਾ ਪ੍ਰੈਸ਼ਰ ਇਹੀ ਹੈਗਾ ਕਿ ਅਸੀਂ ਇੱਕ ਰਿਸ਼ਤੇਦਾਰ ਨੇ ਕੁਝ ਕੀਤਾ ਤਾਂ ਉਸ ਤੋਂ ਬਿਹਤਰ ਹੀ ਕਰਕੇ ਵਿਖਾਈਏ ਵਾਟ ਵਾਸ ਦ ਕਾਈਂਡ ਆਫ ਇੰਪ੍ਰੈਸ਼ਨ ਸੋ ਜਦੋਂ ਮੈਂ ਸਾਰਿਆਂ ਨਾਲ ਗੱਲ ਕੀਤੀ ਜੇ ਹੁਣ ਸਾਡੇ ਕਮਿਊਨਿਟੀ ਵਿੱਚ ਬਹੁਤ ਡਿਫਰੈਂਟ ਹੈ ਜਦੋਂ ਗੋਰੇ ਵਿਆਹ ਕਰਦੇ ਆ ਉਹ ਇੱਕ ਕਪਲ ਆਪੇ ਪੇ ਕਰਦੇ ਆ ਸੋ ਉਹ ਉਹਨਾਂ ਕੋਲ ਪਾਵਰ ਆ ਹੁਣ ਸਾਡੇ ਫੈਮਿਲੀ ਦੇ ਵਿੱਚ ਮੰਮੀ ਡੈਡੀ ਮੋਸਟਲੀ ਪੇ ਕਰਦੇ ਆ ਸੋ ਜਦੋਂ ਮੈਂ ਸਾਰਿਆਂ ਨਾਲ ਗੱਲ ਕੀਤੀ ਕਹਿੰਦੇ for as long as mummy daddy pay ਕਰਦੇ ਆ ਇੱਦਾਂ ਦੇ ਵੱਡੇ ਵਿਆਹ ਹੋਣੇ ਆ because ਉਹਨਾਂ ਨੇ community ਤੇ pressure ਬਹੁਤ hard ਹੈ change ਕਰਨ ਲਈ so as long as the parents pay ਇੱਦਾਂ ਦਾ ਵਿਆਹ ਕੋਈ change ਨਹੀਂ ਹੋਣੇ but ਕਦੀ ਨਿੱਕੇ couple ਹੈਗੇ ਆ ਹੁਣ ਜਦੋਂ ਨਿੱਕੇ ਵਿਆਹ ਕਰਦੇ ਆ ਮੇਰਾ ਵਿਆਹ 100 people ਸੀ small ਸੀ but back and forth ਬਹੁਤ ਗੱਲਾਂ ਕੀਤੀਆਂ ਸੀ ਮੰਮੀ ਡੈਡੀ ਨੂੰ sort of explain ਕਰਨੀ ਮੇਰਾ ਸੋਚ ਕੀ ਆ ਮੈਂ ਤੁਹਾਡੇ ਨੂੰ ਕੁਝ ਨੈਗੇਟਿਵ ਨਹੀਂ ਕਰਨਾ ਮੰਗਦੀ but ਆਪਾਂ ਬਹੁਤ ਪ੍ਰਾਈਵੇਟ ਜਾਂ ਸ਼ਾਇ ਆਪਾਂ ਵੱਡਾ ਵਿਆਹ ਕਰਨਾ ਨਹੀਂ ਮੰਗਦੇ right so ਉਹੀ ਤਾਂ conversation start ਕਰਨੇ ਮੰਗਦੇ ਸੀ so I think it's changing but I think it's hard I think ਬਹੁਤ ਜਦੋਂ bride ਨਾਲ ਗੱਲ ਕੀਤੀ ਆ a lot of young women ਉਹਨਾਂ ਦਾ ਬਹੁਤ pressure ਹੈ because sometimes in-laws ਵੀ ਕਹਿੰਦੇ ਆਪਣੇ ਆਪ reception ਕਰਨੀ ਹੈ so ਕੁੜੀ ਦੀ side ਵੀ ਬਹੁਤ you know pressure ਤਾਂ ਪੈਣਾ ਆ so I think change start ਕਰਨੀ ਹੈ parents ਨਾਲ ਕਿੰਨੇ ਕੁ ਤੁਸੀਂ ਲੋਕਾਂ ਨਾਲ ਗੱਲਬਾਤ ਕੀਤੀ ਤੇ ਕਿੰਨੇ ਕੁ ਲੋਕ ਓਪਨ ਸੀ ਕਿ ਆਪਣੀ ਗੱਲ ਜਿਹੜੀ ਹੈਗੀ ਹੈ ਉਸ ਨੂੰ ਟੈਲੀਵਿਜ਼ਨ ਤੇ ਲੈ ਕੇ ਆਉਣ ਉਹ ਤਾਂ ਹਾਰਡੈਸਟ ਪਾਰਟ ਸੀ ਸੋ ਕਦੇ ਮੈਨੂੰ ਕਹਿੰਦੇ ਕਿੰਨੇ ਸਾਲ ਲੱਗੇ ਸੀ 10 ਸਾਲ ਬਟ ਕੋਈ ਕੈਮਰਾ ਤੇ ਜਾਣ ਨਹੀਂ ਮੰਗਦੇ ਸੀ ਕਹਿੰਦੇ ਤੁਸੀਂ ਕੀ ਕੀਤਾ ਕੀ ਕਹਿਣਾ ਕੀ ਸਟੋਰੀ ਬਣਾਉਂਦੀ ਹੈ ਸੋ ਉਹ ਤਾਂ ਬਹੁਤ ਹਾਰਡ ਪਾਰਟ ਸੀ ਜਦੋਂ ਉਹਨਾਂ ਨੂੰ ਮੇਰੇ ਮੋਟੀਵੇਸ਼ਨ ਦੱਸਿਆ ਸੀ ਸੋ ਦੇ ਗਾਟ ਟੂ ਨੋ ਮੀ ਮੇਰੀ ਇੰਟੈਂਸ਼ਨ ਤਾਂ ਕੋਈ ਨੈਗੇਟਿਵ ਨਹੀਂ ਸੀ ਸੋ ਆਈ ਥਿੰਕ ਇਟ ਟੁਕ ਅ ਵਾਈਲ ਜਦੋਂ ਮੈਂ ਕਨਵਿੰਸ ਕੀਤੀ ਸੀ ਜੋ ਆਈ ਥਿੰਕ ਸੋ ਤੁਸੀਂ ਦੇਖੋ ਡਾਕੂਮੈਂਟਰੀ ਦੇ ਵਿੱਚ ਦੋ ਫੈਮਲੀਆਂ ਮੀਟ ਕਰਦੇ ਆ ਕਿਚਨ ਦੇ ਵਿੱਚ ਗੱਲ ਕਰਦੇ ਆ ਫੈਮਲੀ ਦੀ ਇਹ ਤਾਂ ਜਦੋਂ ਮੈਂ ਫਿਲਮ ਕਰਦੀ ਸੀ ਮੈਂ ਤਾਂ ਗੂਸ ਪੰਪ ਸੀ ਕਿ we've never seen that before on camera two Indian families ਦੋਵੇਂ ਬੈਠ ਕੇ ਗੱਲ ਕਰਦੇ ਵਿਆਹ ਤੇ ਸੋ I wanted to show ਕੋਈ positive example ਵੀ ਹੈਗੇ ਆ ਦੋ ਫੈਮਲੀਆਂ ਗੱਲ ਵੀ ਕਰ ਸਕਦੀ ਆ ਨੈਗੋਸ਼ੀਏਟ ਕਰ ਸਕਦੀ ਆ ਰਾਈਟ ਦੋਵੇਂ ਹੈਪੀ ਵੀ ਹੋ ਸਕਦੇ ਆ ਰਾਈਟ ਲੈਣੇ ਇੱਕ ਛੋਟੀ ਜਿਹੀ ਬ੍ਰੇਕ ਵਾਪਸ ਆ ਕੇ ਤੁਹਾਡੇ ਤੋਂ ਹੋਰ ਜਾਣਕਾਰੀ ਲੈਣੇ ਇਸ ਡਾਕੂਮੈਂਟਰੀ ਦੇ ਵਿੱਚ ਜਿਹੜੀ ਅਰਾਊਂਡ 44 ਮਿੰਟਸ ਦੀ ਤੁਸੀਂ ਪ੍ਰੋਡਿਊਸ ਕੀਤੀ ਹੈ ਹੋਰ ਕਿਹੜੇ ਐਸਪੈਕਟਸ ਜਿਹੜੇ ਨੇ ਤੁਸੀਂ ਹਾਈਲਾਈਟ ਕੀਤੇ ਵੈਨਕੂਵਰ ਵਿੱਚ ਮਰੀਨ ਡਰਾਈਵ ਤੇ ਸਥਿਤ ਰੀਅਲ ਕੈਨੇਡੀਅਨ ਸੁਪਰ ਸਟੋਰ ਉਹ ਵਨ ਸਟਾਪ ਖਰੀਦਾਰੀ ਦਾ ਹੱਲ ਹੈ ਜਿੱਥੇ ਤੁਹਾਨੂੰ ਵੈਰਾਈਟੀ ਵੈਲਿਊ ਤੇ ਹਰ ਕਿਸਮ ਦੀਆਂ ਸਾਊਥ ਏਸ਼ੀਅਨ ਸਪੈਸ਼ਲਿਟੀਜ਼ ਵਾਜਿਬ ਕੀਮਤਾਂ ਤੇ ਮਿਲਦੀਆਂ ਹਨ ਸਾਫ਼ ਸੁਥਰੀਆਂ ਹਾਈ ਕੁਆਲਿਟੀ ਤਾਜ਼ੀ ਸਬਜ਼ੀਆਂ ਫਲ ਬੇਕਰੀ ਡੇਅਰੀ ਰੈਗੂਲਰ ਤੇ ਭਾਰਤੀ ਗਰੋਸਰੀ ਇੱਥੇ ਉਪਲਬਧ ਹੈ ਆਓ ਤੇ ਆ ਕੇ ਇੱਕੋ ਥਾਂ ਤੋਂ ਘਰ ਦੀ ਲੋੜ ਦੀ ਹਰੇਕ ਚੀਜ਼ ਲੈ ਜਾਓ ਹੋਰ ਜਾਣਕਾਰੀ ਲਈ ਕਾਲ ਕਰੋ 6043223727 We cater to all your ethnic needs. Thank you for shopping at Superstore on Marine Drive. ਲਿਟਲ ਇੰਡੀਆ ਬਿਗ ਬਿਜ਼ਨਸ ਨਾਂ ਦੀ ਜੋ ਡਾਕੂਮੈਂਟਰੀ ਬਾਲ ਬੜਾਚ ਨੇ ਬਣਾਈ ਉਸ ਬਾਰੇ ਗੱਲਬਾਤ ਕਰ ਰਹੇ ਨੇ ਤੇ ਬ੍ਰੇਕ ਤੋਂ ਪਹਿਲਾਂ ਜਿਸ ਤਰ੍ਹਾਂ ਨੇ ਦੱਸਿਆ ਕਿ ਮੈਨੂੰ ਆਈਡੀਆ ਆਇਆ ਤੇ ਕੀ ਮਕਸਦ ਕੀ ਇਸ ਡਾਕੂਮੈਂਟਰੀ ਨੂੰ ਬਣਾਉਣ ਦਾ ਉਸ ਬਾਰੇ ਹੋਰ ਜਾਣਕਾਰੀ ਲੈਣੇ ਸੋ ਬ੍ਰੇਕ ਤੋਂ ਪਹਿਲਾਂ ਤੁਸੀਂ ਕਿਹਾ ਕਿ ਦੋ ਫੈਮਿਲੀ ਜਿਹੜੀਆਂ ਨੇ ਇੰਟਰੈਕਟ ਕਰ ਰਹੀਆਂ ਨੇ ਤੁਸੀਂ ਡਿਗ ਇਨ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਕਿਸ ਤਰੀਕੇ ਨਾਲ ਜੋ ਕੀ ਸੋਚ ਜਿਹੜੀ ਹੈ ਉਹ ਪ੍ਰੀਵੈਲੈਂਟ ਹੁੰਦੀ ਹੈ ਉਸ ਸਮੇਂ ਜਦੋਂ ਇਹ ਮੈਰਿਜਸ ਹੁੰਦੀਆਂ ਨੇ ਅੱਛਾ ਆਨੰਦ ਕਾਰਜ ਇਜ਼ ਦ ਮੋਸਟ ਇੰਪੋਰਟੈਂਟ ਇਵੈਂਟ ਜਿਹੜਾ ਇਸ ਸਾਰੇ ਭਾਵੇਂ ਹਫਤੇ ਦਾ ਪ੍ਰੋਗਰਾਮ ਹੋਵੇ ਭਾਵੇਂ 10 ਦਿਨਾਂ ਦਾ ਜਾਂ ਭਾਵੇਂ 2 ਦਿਨਾਂ ਦਾ ਹੋਵੇ were you able to talk to the bride or the groom and the families ਕਿ ਕੀ ਸੁਸਾਇਟੀ ਦੇ ਵਿੱਚੋਂ ਗੁਰਦੁਆਰਿਆਂ ਚੋਂ ਜਾਂ ਪਰਿਵਾਰ ਵਿੱਚੋਂ ਜਾਂ ਬੱਚੇ ਆਪ ਕੋਈ ਕੋਸ਼ਿਸ਼ ਕਰਦੇ ਨੇ ਕਿ ਉਹ ਸੈਰੇਮਨੀ ਜਿਹੜੀ ਹੋਣੀ ਹੈ ਜਿਹੜੇ ਲਾਵਾਂ ਉਹਨਾਂ ਨੇ ਲੈਣੀਆਂ ਨੇ ਉਹਦੇ ਬਾਰੇ ਉਹਨਾਂ ਨੂੰ ਕੁਝ ਪਤਾ ਹੁੰਦਾ ਜਾਂ ਇਟਸ ਮੇਅਰ ਸੈਰੇਮਨੀ ਫॉर them ਸੋ ਜਿਹੜਾ ਕਪਲ ਆਪਾਂ ਐਗਜ਼ਾਮਿਨ ਕੀਤਾ ਉਹਨਾਂ ਨੂੰ ਪਤਾ ਇਹ ਪੰਜਾਬੀ ਦੇ ਵਿੱਚ ਜਦੋਂ ਆਪਾਂ ਲਾਵਾਂ ਕਰਦੇ ਆ ਕੋਈ ਮੀਨਿੰਗ ਨਹੀਂ ਕਿਉਂਕਿ ਟ੍ਰਾਂਸਲੇਸ਼ਨ ਵੀ ਬਹੁਤ ਡਿਫਿਕਲਟ ਹੁੰਦੀ ਆ ਸੋ ਉਹੀ ਕੋਈ ਇੰਗਲਿਸ਼ ਦੇ ਵਿੱਚ ਮੰਗਦੇ ਸੀ ਸੋ ਉਹਨਾਂ ਨੂੰ ਬਲਤੇਜ ਸਿੰਘ ਢਿੱਲੋਂ ਲੱਭਿਆ ਸੀ ਰਿਲੀਜੀਅਸ ਮਿਨਿਸਟਰ ਉਹ ਜਦੋਂ ਲਾਵਾਂ ਕਰਦੇ ਆ ਇੰਗਲਿਸ਼ ਦੇ ਵੀ ਵਿੱਚ ਕਰਦੇ ਆ ਸੋ ਕਪਲ ਨੂੰ ਕੋਈ ਅੰਡਰਸਟੈਂਡ ਵੀ ਹੁੰਦਾ ਆਪਾਂ ਕੀ ਹੁਣ ਵਾਓ ਲੈਣੇ ਆ ਰਾਈਟ ਸੋ ਇਹ ਤਾਂ ਬਹੁਤ ਰੇਅਰ ਮਿਨਿਸਟਰ ਆ ਇਦਾਂ ਦਾ ਕੰਮ ਕਰਦੇ ਸੋ ਹੀ ਟਾਕਸ ਵਿਆਹ ਤੋਂ ਪਹਿਲਾਂ ਇੱਕ ਮਹੀਨੇ
ਉਹ ਮੀਟਿੰਗ ਕਰਦਾ ਕਪਲ ਨਾਲ, ਕੁਐਸਚਨ ਪੁੱਛਦੇ ਤੁਸੀਂ ਕਿਉਂ ਵਿਆਹ ਕਰਨਾ ਆ, ਤੁਸੀਂ ਕੀ ਮੰਗਦੇ ਵਿਆਹ ਤੋਂ। ਸੋ ਇਦਾਂ ਦੀ ਸੋਚ ਜਦੋਂ ਮੈਂ ਆਪਾਂ ਉਹਨਾਂ ਨੂੰ ਵੀ ਇੰਟਰਵਿਊ ਕੀਤਾ, ਉਹ ਕਹਿੰਦੇ ਜਦੋਂ ਸਾਡੇ ਨੂੰ ਕਪਲ ਆਉਂਦੇ ਆ, ਜਦੋਂ ਕਦੀ ਕਦੀ ਕੁਐਸਚਨ ਪੁੱਛਦੇ ਆ, ਕੋਈ ਕਪਲ ਨੂੰ ਪਤਾ ਵੀ ਨਹੀਂ ਕੀ ਵਿਆਹ ਹੋਣਾ, ਆਪਾਂ ਕੀ ਕੋਈ ਰੀਜ਼ਨ ਹੈ ਕੀ ਵਿਆਹ ਕਰਨ ਲਈ, ਆਪਾਂ ਕੀ ਮੰਗਦੇ ਵਿਆਹ ਤੋਂ। ਸੋ ਇਦਾਂ ਦੀਆਂ ਕਨਵਰਸੇਸ਼ਨ ਉਹ ਕਹਿੰਦੇ ਬਹੁਤ ਨੀਡਡ ਆ ਕਮਿਊਨਿਟੀ ਦੇ ਵਿੱਚ। ਕੋਈ ਸਟਾਰਟ ਨਹੀਂ ਕਰਦੇ ਹੁਣ, ਕਦੀ ਕਦੀ ਗੁਰਦੁਆਰਾ ਕੋਈ ਰਿਸਪੌਂਸਿਬਿਲਿਟੀ ਵੀ ਹੈਗੀ ਹੈ ਗੁਰਦੁਆਰਿਆਂ ਦੀ, ਜਦੋਂ ਆਪਾਂ ਵਿਆਹ ਕਰਦੇ ਆ ਬਹੁਤ ਬਿਜ਼ਨਸ ਵੀ ਚੱਲਦੀ ਹੈ, ਇੰਨੇ ਵਿਆਹ ਹੁੰਦੇ ਫਰਾਈਡੇ ਸੈਟਰਡੇ ਸੰਡੇ ਮੰਡੇ। ਬਟ ਕੋਈ ਲੋਕ ਸਾਡੇ ਡਾਕੂਮੈਂਟਰੀ ਦੇ ਵਿੱਚ ਗੱਲ ਕਰਦੇ ਕੋਈ ਪ੍ਰੀ ਮੈਰਿਟਲ ਕਾਉਂਸਲਿੰਗ ਵੀ ਸਟਾਰਟ ਕਰੋ। ਕੋਈ ਹੁਣ ਜਦੋਂ ਆਪਾਂ ਕ੍ਰਿਸਚਨ ਫੇਥ ਨੂੰ ਜਾਂਦੇ ਆ, ਜਦੋਂ when you go to the church you get married, ਕੋਈ ਪ੍ਰੀ ਮੈਰਿਟਲ ਕਾਉਂਸਲਿੰਗ ਕਰਨੀ ਪੈਣੀ ਹੈ। ਸੋ ਉਹੀ ਹੁਣ ਕਨਸੈਪਟ ਥੋੜੇ ਪੁੱਛਦੇ ਆ, ਕੋਈ ਆਪਾਂ ਕਮਿਊਨਿਟੀ ਦੇ ਵਿੱਚ ਕਰ ਵੀ ਸਕਦੇ ਆ। So they want to bring that conversation into the gurdwaras, and I think that's part of some of the documentary. ਅੱਛਾ ਬਲ ਇੱਕ ਹੋਰ ਚੀਜ਼ ਹੈਗੀ ਕਿ ਸਾਡਾ ਜਿਹੜਾ ਕਲਚਰ ਹੈਗਾ ਉਸ ਦੇ ਵਿੱਚ ਇਹੀ ਹੁੰਦਾ ਸੀ ਕਿ ਪਹਿਲਾਂ ਲੜਕਾ ਲੜਕੀ ਨਹੀਂ ਮਿਲਦੇ, ਜਨਰਲੀ ਪੇਰੈਂਟਸ ਹੀ ਚਾਹੁੰਦੇ ਸੀ, ਲੇਕਿਨ ਹੁਣ ਆਫ ਕੋਰਸ ਬੱਚੇ ਆਪ ਹੀ ਚਾਹੁੰਦੇ ਨੇ। ਪਰ ਹੁਣ ਜੋ ਦੇਖਣ ਨੂੰ ਮਿਲ ਰਿਹਾ ਹੈਗਾ ਕਿ ਬੱਚੇ ਪਹਿਲਾਂ ਹੀ ਇੱਕ ਦੂਸਰੇ ਦੇ ਬਹੁਤ ਕਲੋਜ਼ ਹੋ ਜਾਂਦੇ ਨੇ, ਤੇ ਉਹਦੇ ਵਿੱਚ ਉਹ ਮੈਰਿਜ ਦਾ ਜਿਹੜਾ ਕਨਸੈਪਟ ਹੈਗਾ ਲਾਈਕ ਇਟ ਇਜ਼ ਮੇਅਰ ਯੂ ਆਰ ਜਸਟ ਗੋਇੰਗ ਓਵਰ ਦੇਅਰ ਐਂਡ ਉਹ ਸੈਰੇਮਨੀ ਹੋਈ ਤੇ ਗੱਲ ਮੁੱਕ ਗਈ। ਇਹਦੇ ਮਤਲਬ ਵੀ ਕੋਈ ਗੱਲਬਾਤ ਹੋਈ ਕਿ ਕੀ ਪੇਰੈਂਟਸ ਨੇ ਕੋਈ ਆਬਜੈਕਸ਼ਨਸ ਜਾਂ ਕੋਈ ਉਹਨਾਂ ਦੇ ਇਸ ਉੱਤੇ ਕੋਈ ਇਸ਼ੂਜ਼ ਹੈਗੇ ਸਰ? They want to have meaning. So ਇਹ ਤਾਂ ਇੱਕ ਚੀਜ਼ ਆਪਾਂ ਐਗਜ਼ਾਮਿਨ ਕਰਦੀ ਸੀ, ਸਾਡੀ ਬ੍ਰਾਈਡ ਕਹਿੰਦੀ ਜਦੋਂ ਆਪਾਂ 700 800 ਲੋਕ ਹੈਗੇ ਆ, ਕੋਈ ਮੀਨਿੰਗ ਵੀ ਲੂਜ਼ ਕਰਦੀ ਹੈ, ਕੋਈ ਇੰਟੀਮੇਸੀ, ਕੋਈ ਵਿਆਹ ਦਾ ਮੀਨਿੰਗ, ਕਿਉਂਕਿ ਪਾਰਟੀ ਬਹੁਤ ਹੁੰਦੀ ਵੱਡੀ ਰਾਈਟ, ਪਰ ਆਨੰਦ ਕਾਰਜ ਉਹੀ ਤਾਂ ਮੀਨਿੰਗ ਹੈ। ਸੋ ਉਹ ਕਹਿੰਦੀ ਜਦੋਂ ਮੈਂ ਵਿਆਹ ਕਰਨਾ ਮੰਗਦੀ ਸੀ ਬਲਤੇਜ ਤੇ ਲੈਣਾ, ਆਪਾਂ ਕਾਉਂਸਲਿੰਗ ਕਰਦੇ ਸੀ ਪਹਿਲਾਂ, ਫਿਰ ਵਿਆਹ ਤੇ ਕੋਈ ਅੰਡਰਸਟੈਂਡਿੰਗ ਜਦੋਂ ਲਾਵਾਂ ਕਰਦੇ ਆ, ਕੋਈ ਕਨੈਕਸ਼ਨ ਵੀ ਫੀਲ ਕਰਨਾ ਮੰਗਦੇ ਸੀ। ਸੋ ਉਹੀ ਉਹਨਾਂ ਦੀ ਬਹੁਤ ਇੰਪੋਰਟੈਂਟ ਪ੍ਰਾਇੋਰਟੀ ਸੀ ਵਿਆਹ ਲਈ। ਬਟ ਦੂਜੇ ਕਪਲ ਪਤਾ ਨਹੀਂ ਜੇ ਹਾਊ ਪ੍ਰੈਵਲੈਂਟ ਦੈਟ ਇਜ਼। ਸੋ ਆਈ ਥਿੰਕ ਅ ਲੋਟ ਆਫ ਪੀਪਲ ਜਦੋਂ ਗੁਰਦੁਆਰਾ ਬੁੱਕ ਕਰਦੇ ਆ, they just go along with what everybody else does, right? ਕਦੀ ਕਦੀ ਤੁਸੀਂ ਲਾਵਾਂ ਕਰਦੇ ਆ, ਕੋਈ ਮੀਨਿੰਗ ਨਹੀਂ ਪਤਾ, ਫਿਰ ਵਿਆਹ ਹੁੰਦੇ ਪਾਰਟੀ ਤੇ ਬਹੁਤ ਪ੍ਰਾਇੋਰਟੀ ਹੁੰਦੀ ਹੈ। ਬਹੁਤ ਘੱਟ ਨੇ ਜਿਹੜੇ ਕਿ ਰਿਲੀਜੀਅਸ ਮਿਨਿਸਟਰ ਦੀ ਸਰਵਿਸਿਜ਼ ਜਿਹੜੀਆਂ ਪਹਿਲਾਂ ਜਿਹੜੀ ਬੱਚੇ ਬੈਠ ਕੇ ਇੱਕ ਦੂਸਰੇ ਦੀ ਸਮਝ ਕੇ ਬਈ ਇਹਦਾ ਮਤਲਬ ਕੀ ਹੈ ਤੇ ਕਿਉਂ ਇਹ they are going into that communion। ਸਾਰੇ ਹੁਣ ਜਦੋਂ ਮੈਨੂੰ ਈਮੇਲ ਸਾਰੇ ਡਾਕੂਮੈਂਟਰੀ ਦੇਖ ਕੇ ਈਮੇਲ ਪਹਿਲਾਂ ਪੁੱਛਦੇ ਬਲਤੇਜ ਦੀ ਈਮੇਲ ਕੀ ਆ, ਆਪਾਂ ਕਿੱਦਾਂ ਆਪਾਂ ਵੀ ਮੀਨਿੰਗ ਮੰਗਦੇ। ਸੋ ਆਈ ਨੋ ਦੀ ਐਪੇਟਾਈਟ ਇਜ਼ देयर। ਯੰਗ ਕਪਲਸ ਦੇਖਣਾ ਮੰਗਦੇ ਆ, ਮੀਨਿੰਗ ਚਾਹੁੰਦੇ ਆ, ਬਟ ਹਾਰਡ ਹੁੰਦੀ ਜਦੋਂ ਲੈਂਗੁਏਜ ਬੈਰੀਅਰ ਆ ਰਾਈਟ। ਸੋ ਸਾਡੇ ਹੁਣ ਰਾਗੀ ਗੁਰਦੁਆਰੇ ਤੇ ਕੋਈ ਸਮਟਾਈਮਸ ਇੰਗਲਿਸ਼ ਦੇ ਵਿੱਚ ਟ੍ਰਾਂਸਲੇਟ ਨਹੀਂ ਕਰ ਸਕਦੀ, ਕੋਈ ਲਾਸਟ ਵੀ ਹੁੰਦਾ ਟ੍ਰਾਂਸਲੇਸ਼ਨ ਦੇ ਵਿੱਚ। ਸੋ ਆਈ ਥਿੰਕ ਉਹੀ ਤਾਂ ਨੈਕਸਟ ਸਟੈਪ ਚਾਹੀਦਾ ਕਮਿਊਨਿਟੀ ਦੇ ਵਿੱਚ, ਉਹੀ ਤਾਂ ਉਹੀ ਡਾਇਲੌਗ ਤੁਸੀਂ ਓਪਨ ਕਰਨ ਦੀ ਕੋਸ਼ਿਸ਼ ਕੀਤੀ ਇਸ ਡਾਕੂਮੈਂਟ। ਦੈਟ ਇਜ਼ ਮਾਈ ਹੋਪ, ਆਈ ਹੋਪ ਫੈਮਿਲੀ ਦੇ ਵਿੱਚ। ਇੱਕ ਹੋਰ ਜਿਹੜੇ ਸਟੈਟਿਸਟਿਕਸ ਜਿਹੜੇ ਆ ਰਹੇ ਨੇ ਕਾਫੀ ਮੰਦਭਾਗੇ ਨੇ ਕਿ ਡਾਈਵੋਰਸ ਰੇਟ ਬਹੁਤ ਵੱਧਦਾ ਜਾ ਰਿਹਾ ਸਾਡੀ ਕਮਿਊਨਿਟੀ ਦੇ ਵਿੱਚ। ਹਾਂਜੀ, ਸੋ ਜਦੋਂ ਰੈਗੂਲਰ ਡਿਵੋਰਸ ਰੇਟ ਕੈਨੇਡਾ 49% ਆ। ਜਦੋਂ ਮੈਂ tried to find more details, but they don't track it by ethnicity, right? So ਕੋਈ ਡਿਫਰੈਂਸ ਨਹੀਂ। ਬਟ ਜਦੋਂ ਸਾਰੇ ਨਾਲ ਗੱਲ ਕੀਤੀ ਹੈ ਕਾਉਂਸਲਰ ਕਮਿਊਨਿਟੀ ਦੇ ਵਿੱਚ, ਰਿਲੀਜੀਅਸ ਲੀਡਰ ਸਾਰੇ ਕਹਿੰਦੇ ਆ ਹੁਣ ਡਿਵੋਰਸ ਦੀ ਬਹੁਤ ਹੁਣ ਗੱਲ ਹੁੰਦੀ ਹੈ ਕੁਇਕਲੀ। ਸੋ 20 ਸਾਲ ਹੋ ਗਏ, ਮੇਬੀ 20 years ago, our parents divorce ਕੱਲੀ ਆਪਸ਼ਨ ਵੀ ਨਹੀਂ ਸੀ। ਹੁਣ ਯੰਗ ਕਪਲ ਪਹਿਲੀ ਚੀਜ਼ ਕਹਿੰਦੇ ਡਿਵੋਰਸ। ਸੋ ਉਹਦੇ ਵਿੱਚ ਕੀ ਇਸ ਡਾਕੂਮੈਂਟਰੀ ਦੇ ਵਿੱਚ ਜਦੋਂ ਤੁਸੀਂ ਗੱਲਬਾਤ ਕਰ ਰਹੇ ਸੀ ਕਿ ਇਹ ਵੀ ਇੱਕ ਫੇਅਰ ਕਾਈਂਡ ਆਫ ਪੇਰੈਂਟਸ ਦੇ ਵਿੱਚ ਜਾਂ ਫੈਮਲੀਜ਼ ਦੇ ਵਿੱਚ ਕੋਈ ਗੱਲਬਾਤ ਹੋਈ ਐਸੀ? ਯੈਸ, ਸੋ ਆਪਾਂ ਡਿਸਕਸ ਕੀਤਾ ਸੀ, ਕਪਲ ਕਹਿੰਦੇ ਸੀ they're losing the meaning of marriage। ਜਦੋਂ ਆਪਾਂ ਫੋਕਸ ਕਰਦੇ ਪਾਰਟੀ ਤੇ ਫੋਕਸ ਕਰਦੇ ਆ, ਤੁਸੀਂ ਪਤਾ ਵੀ ਨਹੀਂ ਕੀ ਹੋਣਾ ਨੈਕਸਟ ਦਿਨ। ਸੋ ਵਿਆਹ ਕਰਕੇ ਨੈਕਸਟ ਦਿਨ ਮੇਬੀ ਇਨ-ਲॉज ਦੇ ਵਿੱਚ ਮੂਵ ਕਰਨਾ, ਫਿਰ ਪ੍ਰੋਬਲਮ ਹੁੰਦੀ ਹੈ, ਉਹਨਾਂ ਨੂੰ ਪਤਾ ਵੀ ਨਹੀਂ ਕਿੱਦਾਂ ਆਪਾਂ ਗੱਲ ਕਰਨੀ ਹੈ ਰਾਈਟ। ਸੋ ਪ੍ਰਿਪੇਅਰ ਨਹੀਂ ਹੁੰਦੇ ਮੈਰਿਜ ਲਈ ਜਦੋਂ ਆਪਾਂ ਫੋਕਸ ਕਰਦੇ ਪਾਰਟੀ ਤੇ ਸਾਰੇ ਰਾਈਟ। ਸੋ ਅ ਲੋਟ ਆਫ ਦ ਪੀਪਲ ਇਨ ਦ ਡਾਕੂਮੈਂਟਰੀ ਕਹਿੰਦੇ ਆਪਾਂ ਮੇਬੀ ਫੋਕਸ ਕਰੀਏ ਵਿਆਹ ਤੇ ਪਹਿਲਾਂ, ਪਾਰਟੀ ਸੈਪਰੇਟ ਕਰੀਏ ਰਾਈਟ। ਸੋ ਸੈਕੰਡਰੀ ਫੋਕਸ ਚਾਹੁੰਦਾ। ਓਕੇ, ਐਂਡ ਤੁਸੀਂ ਮਿਹਨਤ ਕਰਕੇ ਜਿਹੜਾ ਸਾਰਾ ਰਿਸਰਚ ਕੀਤੀ ਹੈਗੀ ਹੈ ਹੁਣ, ਕਿਉਂਕਿ ਇਹ ਬ੍ਰਿਟਿਸ਼ ਕੋਲੰਬੀਆ ਤੇ ਅਲਬਰਟਾ 'ਚ ਵਿਖਾਈ ਵੀ ਜਾ ਚੁੱਕੀ ਹੈ ਤੁਹਾਡੀ ਡਾਕੂਮੈਂਟਰੀ, ਕਿਹੋ ਜਿਹੇ ਰਿਵਿਊਜ਼ ਆ ਰਹੇ ਨੇ ਤੁਹਾਨੂੰ? ਲਾਈਕ ਵਾਟ ਆਰ ਯੂ ਮੋਸਟ ਸੈਟਿਸਫਾਈਡ ਵਿਦ ਐਂਡ ਫਰਦਰ ਤੁਸੀਂ ਕੀ ਇਸ ਨੂੰ ਹੋਰ ਕੁਝ ਅੱਗੇ ਇਸ ਦਾ ਨੈਕਸਟ ਸੀਕੁਅਲ ਲਿਆਉਣ ਦੀ ਕੋਸ਼ਿਸ਼ ਕਰੋਗੇ? ਸਾਰੇ ਪੁੱਛਦੇ ਸੀ ਜਦੋਂ ਈਮੇਲ ਕਰਦੇ, ਕਹਿੰਦੇ 1 hour ਬਹੁਤ ਸ਼ਾਰਟ ਸੀ, ਹੋਰ ਚਾਹੀਦਾ ਆ ਬਿਕਾਜ਼ ਆਪਾਂ ਡਿਵੋਰਸ ਰੇਟ there were so many other things I could have gone into, but 1 ਘੰਟੇ ਦੇ ਵਿੱਚ you can only cover so much। ਨਾਲੇ I think the biggest surprising thing to me ਕਿੰਨੇ ਈਮੇਲ ਮੈਨੂੰ ਹੁੰਦੇ ਹਨ UK, ਆਸਟ੍ਰੇਲੀਆ, ਨਾਰਦਰਨ ਆਇਰਲੈਂਡ, ਸ਼ਿਕਾਗੋ, ਨਿਊਯਾਰਕ, ਇੰਨੀਆਂ ਈਮੇਲ ਮਿਲਦੀਆਂ ਬਿਕਾਜ਼ ਹੁਣ ਕਦੇ ਕੈਨੇਡਾ ਦੇ ਵਿੱਚ ਆ। ਸੋ ਦੂਜੇ ਇੰਡੀਅਨ ਕਹਿੰਦੇ ਸਾਡੇ ਆਪਾਂ ਵੀ ਦੇਖਣਾ ਮੰਗਦੇ ਆ। ਇੱਕ ਕੁੜੀ ਨੇ ਮੈਨੂੰ ਈਮੇਲ ਕਹਿੰਦੀ ਆਪਾਂ ਹੁਣ ਵਿਆਹ ਕਰਨਾ ਮੰਗਦੇ ਆ, ਆਪਾਂ ਕੁਛ ਨਿੱਕਾ ਮੰਗਦੇ ਆ, ਬਟ ਮੰਮੀ ਡੈਡੀ ਨੂੰ ਡਾਕੂਮੈਂਟਰੀ ਸ਼ੋ ਕਰਨਾ ਮੰਗਦੀ, ਕੋਈ ਅੰਡਰਸਟੈਂਡਿੰਗ ਵੀ ਉਹਨਾਂ ਨੂੰ ਸੋਚ। ਸੋ ਦੇ ਵਾਂਟ ਟੂ ਯੂਜ਼ ਇਟ ਐਜ਼ ਅ ਟੂਲ ਆਈ ਥਿੰਕ ਟੂ ਟਾਕ ਟੂ ਸਮ ਪੇਰੈਂਟਸ ਰਾਈਟ। ਸੋ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਵਾਟ ਆਈ ਐਮ ਗੈਦਰਿੰਗ ਇਜ਼ ਕਿ ਬੱਚਿਆਂ ਦੇ ਵਿੱਚ ਇੱਕ ਉਤਸ਼ਾਹ ਹੈਗਾ, ਇੱਕ ਇਨਕੁਇਜ਼ਿਟਿਵਨੈਸ ਹੈਗੀ ਹੈ ਕਿ ਅਸੀਂ ਮੈਰਿਜ ਦੀ ਜਿਹੜੀ ਸੈਂਕਟਿਟੀ ਹੈਗੀ ਹੈ ਉਸ ਨੂੰ
ਪ੍ਰੋਮਿਨੈਂਸ ਦਈਏ ਨਾ ਕਿ ਸਿਰਫ ਪਾਰਟੀ ਵਾਲੀ ਧਿਆਨ ਦਿੱਤਾ ਜਾਏ। ਹਾਂਜੀ, there's so many young couples they want that, but ਬਹੁਤ hard ਹੈ ਜਦੋਂ ਸਾਰੇ family member ਦੂਜੇ everyone does what everybody else is doing, ਜਦੋਂ pressure ਹੁੰਦੇ ਆ cousin ਨੇ ਇਹਦਾ ਵਿਆਹ ਕੀਤਾ, so everyone's going to do the same thing, but young couples ਸੋਚਦੇ ਬਹੁਤ ਆ, ਨਾਲੇ waste ਨਹੀਂ ਕਰਨਾ ਮੰਗਦੇ। ਮੰਮੀ ਡੈਡੀ ਦੇ ਇੰਨੇ ਪੈਸੇ ਕਮਾ ਕੇ hard ਕੰਮ ਕੀਤਾ, so they don't want to waste it either, so there is that appetite, but I think it's going to take time. And finally ਇਹ ਸਾਰਾ ਜੋ ਤੁਸੀਂ ਕੰਮ ਕੀਤਾ, I would ask what has been your greatest asset out of it, ਤੁਸੀਂ ਕੀ ਲਰਨ ਕੀਤਾ ਤੇ ਕੀ ਮੈਸੇਜ ਦੇਣਾ ਚਾਹੋਗੇ? I think ਮੇਰਾ ਮੈਸੇਜ ਸੀ ਜਿੱਦਾਂ ਕਨਵਰਸੇਸ਼ਨ ਮੈਂ ਸਟਾਰਟ ਕਰਨਾ ਮੰਗਦੀ ਸੀ ਫੈਮਿਲੀ ਦੇ ਵਿੱਚ, ਡਾਇਲੌਗ, ਜਿੱਦਾਂ ਹੁਣ ਮੇਰੇ ਮੰਮੀ ਡੈਡੀ ਨਾਲ ਆਪਾਂ ਬਹੁਤ ਮਹੀਨੇ ਲਈ ਗੱਲ ਕੀਤੀ ਸੀ ਵਿਆਹ ਤੋਂ ਪਹਿਲਾਂ, ਸੋ ਮੈਨੂੰ ਅੰਡਰਸਟੈਂਡਿੰਗ ਹੋਈ ਸੀ ਕੀ ਆ ਵਿਆਹ, ਇਹਨਾਂ ਦੀ ਕੀ ਇੰਪੋਰਟੈਂਸ ਆ, ਮੇਰੀ ਕੀ ਇੰਪੋਰਟੈਂਸ ਆ ਸਾਰਿਆਂ ਦੀ, ਸੋ ਆਈ ਵਾਂਟ ਦੈਟ ਟੂ ਸਟਾਰਟ ਇਨ ਅਦਰ ਫੈਮਿਲੀਜ਼। ਮੈਂ ਨਹੀਂ ਕਹਿੰਦੀ ਤੁਸੀਂ ਵੱਡਾ ਵਿਆਹ ਨਾ ਕਰੋ, ਨਿੱਕਾ ਵਿਆਹ ਕਰੋ, ਰਾਈਟ? ਸੋ ਤੁਹਾਡੀ ਚੋਇਸ ਆ, ਜੋ ਕੁਛ ਤੁਸੀਂ ਕਰਨਾ ਮੰਗਦੇ ਕਰੋ, ਬਟ ਸੋਚ ਕੇ ਕਰੋ ਪਹਿਲਾਂ। ਆਈ ਥਿੰਕ ਵੇਖੋ ਵੇਖੀ ਨਾ ਕਰੋ। ਐਗਜ਼ੈਕਟਲੀ। ਥੈਂਕ ਯੂ ਵੈਰੀ ਮਚ ਐਂਡ ਬੈਸਟ ਵਿਸ਼ੇਸ। ਤੁਹਾਡਾ ਜਿਹੜਾ ਇਨੀਸ਼ੀਏਟਿਵ ਲਿਆ ਗਿਆ ਹੈ ਇਸ ਦੇ ਕਾਫੀ ਚਰਚਾ ਹੋ ਰਹੇ ਨੇ ਤੇ ਆਸ ਕਰਦੇ ਹਾਂ ਕਿ ਹੋਰ ਵੀ ਤੁਸੀਂ ਇਸ ਤੇ ਕੰਮ ਕਰਕੇ ਕਮਿਊਨਿਟੀ ਦੇ ਵਿੱਚ ਜਿਹੜੇ ਹੋਰ ਇਸ਼ੂਜ਼ ਨੇ ਉਹਨਾਂ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕਰੋਗੇ। ਥੈਂਕ ਯੂ ਐਂਡ ਬੈਸਟ ਵਿਸ਼ੇਸ।